ਉਹ ਕਿਹੜਾ ਹੁੰਦਾ? ਉਹ ਕੀ ਕਰਦਾ? ਲੋ ਖੜਾ ਹੋ ਜਾ। ਕਿਵੇਂ ਬੁਰਾ ਹੀ ਆ ਹਾਲਾਤ ਥੋੜੇ ਹੋਰ ਪਿਛਲੀ ਸਾਈਡ ਆ ਥੋੜੀ ਜਿਹੀ ਬਸ।
ਬਸ ਹੋਰ ਕਾਫੜੀ ਦੇ ਗੱਲ ਥੋੜੀ चल कर बंद है ਨਹੀਂ ਬਣਾਈ ਜਾਂਦੀ ਇੱਥੇ ਨਹੀਂ ਖੱਪੀ ਹੋਵੇ की पता किसी ने ਕਿਸੇ ਨੂੰ ਕੀ ਪਤਾ ਅੱਛਾ
ਦਰਵਾਜ਼ਾ ਬਚਾ ਕੇ